JBVN Entertainers presents ਇਹ ਹਿਮਾਚਲ ਦੀ ਧਰਤੀ ਪੀਰਾਂ ਫਕੀਰਾਂ ਦੀ ਧਰਤੀ ਹੈ। ਇਸ ਕਰਮਾਂ ਵਾਲੀ ਧਰਤੀ ਤੇ ਅਨੇਕਾਂ ਹੀ ਪੀਰਾਂ ਫਕੀਰਾਂ ਨੇ ਤਪ ਕੀਤੇ ਅਤੇ ਉਹਨਾਂ ਦੇ ਅਨੇਕਾਂ ਹੀ ਭਗਤ ਹੋਏ। ਉਹਨਾਂ ਭਗਤਾਂ ਵਿੱਚੋਂ ਇੱਕ ਇਲਾਇਚੀ ਦੇਵੀ ਨਾਮ ਦੀ ਬਾਬਾ ਜੀ ਦੀ ਭਗਤਣੀ, ਜੋ ਹਿਮਾਚਲ ਦੇ ਵਿੱਚ ਪਿੰਡ ਬਸਾਤਰ ਦੇ ਰਹਿਣ ਵਾਲੀ ਹੈ, ਜਿਸ ਦੇ ਰੋਮ ਰੋਮ ਵਿੱਚ ਪਹਾੜੀ ਬਾਬਾ ਜੀ ਦੇ ਨਾਮ ਨੇ ਵਾਸ ਕੀਤਾ ਹੋਇਆ। ਉੱਠਦੀ ਬਹਿੰਦੀ ਹਰ ਵੇਲੇ ਪਹਾੜੀ ਬਾਬਾ ਪਹਾੜੀ ਬਾਬਾ ਨਾਮ ਰੱਟਦੀ ਹੈ। ਲੇਕਿਨ ਉਸ ਦੇ ਘਰ ਵਾਲੇ ਨੂੰ ਇਹ ਗੱਲ ਮਨਜ਼ੂਰ ਨਹੀਂ। ਇੱਕ ਦਿਨ ਉਸ ਨੇ ਗੁੱਸੇ ਦੇ ਵਿੱਚ ਆ ਕੇ ਇਲਾਇਚੀ ਦੇਵੀ ਦੇ ਦੋਵੇਂ ਹੱਥ ਪਿੱਛੇ ਕਰਕੇ ਬੰਨ ਦਿੱਤੇ ਅਤੇ ਉਸ ਦੇ ਅੱਗੇ ਮਿਰਚਾਂ ਦਾ ਧੂਣਾ ਲਾ ਦਿੱਤਾ। ਇਲਾਇਚੀ ਦੇਵੀ ਨੇ ਦੁਖੀ ਮਨ ਦੇ ਨਾਲ ਬਾਬਾ ਪਹਾੜੀਆ ਜੀ ਮਨੀ ਮਹੇਸ਼ ਦਾ ਰਾਜਾ ਜੋ ਉਸਦੇ ਰੋਮ ਰੋਮ ਵਿੱਚ ਵਸਿਆ ਸੀ ਉਸ ਦੇ ਅੱਗੇ ਦਿਲੋਂ ਇੱਕ ਬੇਨਤੀ ਲਾ ਦਿੱਤੀ। ਬੇਨਤੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਜਾ ਲੱਗੀ ਅਤੇ ਸਭ ਕੁਛ ਬਦਲ ਗਿਆ। ਜੋ ਧੂਣਾ ਮਿਰਚਾਂ ਵਾਲਾ ਸੀ ਉਹ ਮਹਿਕਾਂ ਛੱਡਣ ਲੱਗਾ। ਆਓ ਇਹ ਸੱਚੀ ਕਹਾਣੀ ਬਾਕੀ ਇਸ ਭਜਨ ਦੇ ਰਾਹੀਂ ਸੁਣਦੇ ਹਾਂ। ਖੜੀ ਦੇ ਲਾਲ ਜੀ ਤਨ ਤੇਰੀ ਮਾ
ਅਸ਼ੋਕ ਭਗਤ ਜੀ ਕਹਿੰਦੇ ਆ ਜੋ ਚੋਲੀਆਂ ਭਰ ਲੋ, ਰਜਤ ਸ਼ਰਮਾ ਅਲਕਾ ਵਾਂਗੂ ਦੁੱਖੜੇ ਹਰ ਲੋ। ਅਸ਼ੋਕ ਭਗਤ ਜੀ ਕਹਿੰਦੇ ਆ ਜੋ ਚੋਲੀਆਂ ਭਰ ਲੋ, ਰਜਤ ਸ਼ਰਮਾ ਅਲਕਾ ਵਾਂਗੂ ਦੁੱਖੜੇ ਹਰ ਲੋ। ਪਰਵੇ ਨੇ ਨੌਕਰੀ ਬਣ ਕੇ ਦਰਦਾ, ਅਸ਼ਵਨੀ ਨੇ ਬਣ ਕੇ ਨੌਕਰੀ ਦਰਦਾ, ਸਭ ਕੁਝ ਪਾਇਆ ਮਾਂ ਪਿਖੜੀ ਦੇ ਲਾਲ ਜੀ ਧੰਨ ਤੇਰੀ ਮਾਇਆ ਜੀ। ਭੈਣ ਪੁੰਨਿਆ ਦੇ ਵੀਰ ਜੀ ਧੰਨ ਤੇਰੀ ਮਾਇਆ। ਹਰ ਤਰ੍ਹਾਂ ਦੀ ਆਡੀਓ ਵੀਡੀਓ ਅਤੇ ਰਿਲੀਜ਼ਿੰਗ ਦੇ ਲਈ ਸੰਪਰਕ ਕਰੋ ਜੈ ਬੀਬੀਐਨ ਐਂਟਰਟੇਨਰ।